सारी इंडस्ट्री के ऊपर हर के ऊपर उतर गलत उन्होंने जो दो उसने कोशिश की थी सिद्धू के हक के हर नारा मार यकीन करो दो वो इतने आई उन्हें साढ़े दुख दर्द में समझे असी कि रात को गिलती करके उठ उठ के रोने उन्हें साढ़े इतों के मंजर में बखूबी साढ़े बिच रह के हंडाया महसूस किया अपने कहे के हाथ रख के जो उन्हें चार बोल लिख दिए तो सरकार जी सोने औखे हो गए साढ़े वेड़े बैन ने साढ़े वेड़े पिटने ने आवाजों का थोड़े तक पहुंचनी है और थोड़ी बहन थोड़िया मलेकिया करते भी ने तुसी अपनी ड्यूटी तो कितों मिसप्लेस होने हो तां एक गरीब किसान का बेटा मरिया मैनू मेरे देश की अदालतों तो भी इतराज है मैनू उन्होंने रोसा है मैं दुखी मन नाल कहना मेरे हाथ के अदालतों नहीं जाती वो भी कुछ गुना ही कर दी है तो बदमाशा भी कर दी हूँ खीर घर की गल कर रही है तो वो लॉरेंस से जग्गू के घर की कर रही है पर मेरे पुत के मनुखी अधिकार एक किलोमीटर जाते हैं मिट्टी च रोल दिते जाते हैं साढ़े हक के हारा नारा मारद उन्होंने करके नहीं धमकियां भी पर मैं सरकार थोड़े मेरे हाथ बन के बेनती करना दूजे परचे कर दो दस पर साडा ना दोनों का मियाँ बीबी का भी इलाज नहीं पा दो असी जेल के बचों कुड़ी के नाल थोड़ी तबीयत ने साथ नहीं दिता सी मालिक कृपा ना हम आप जगह पे पहुंचे हैं फिर तो मेरा अपना संघर्ष का काम है उन्हें दुबारे बढ़ा चल ही रहा पहला था पर मैं समझता सी मेरे घर आज भी थोड़ा जहा प्रभावित हो रहे वाहेगुरु कृपा कर आप पूरी शक्ति दलेरी दृढ़ता इन्हों अगे तो पर वीरों जितों तक मैं पंजाबी इंडस्ट्री की गल करा मैं दो ही गल्ला करनी मैं ज्यादा बोलना नहीं है तो सारी इंडस्ट्री चुप है छड़ के एक बार उपर गल कर उन्हें जो दो आर्टिस्ट ने कोशिश की थी सिद्धू के हक के हर नारा मार यकीन करो दोवें कुड़ियां उन्हें कुड़ी ने कोई सॉन्ग गाया लड़क कुर्सी है वो इतने आई उन्हें साढ़े दुख दर्द को समझे असी कि रात को तिल तिल करके उठ उठ के रोने उन्हें साढ़े इतों के मंजर में बखूबी साढ़े बिच रह के हंडाया महसूस किया अपने कहे के हाथ रख के जो उन्हें चार बोल लिख दिए तो सरकार जी सोने औखे हो गए ये परजा है सानू कोई तकलीफ आऊगी तो हाकमों थोड़े कन्ना तक गल पहुँचावे असी बिलक बिलक के कहे साड़ी आ तकलीफ है साड़ी सुनो सानू थोड़िया खुशियों कोई शिकवा नहीं है परमात्मा करे थोड़े करे रोज शहनाइया बजन सानू कोई प्रॉब्लम नहीं सानू किसी की खुशी तो कोई इतराज नहीं है पर साढ़े वेड़े बैन ने साढ़े वेड़े पिटने ने ये आवाजा तो थोड़े तक पहुंचनी है और ये बैन थोड़िया मलेकिया करके भी ने तुसी अपनी ड्यूटी तो कितों मिसप्लेस होए हो तां एक गरीब किसान का बेटा मरिया की गुनाह करता सी उसने मैं सीधे तौर पर पंजाब सरकार को कभी भी जिम्मेवार नहीं मानता कि तुहाडा कसूर इहदे च सेंटर का भी कसूर है
ਜਿਹੜੀਆਂ ਹਾਲੇ ਤੱਕ ਆਪਣੀ ਪ੍ਰਜਾ ਨੂੰ ਸਹੀ ਗਾਈਡਲਾਈਨ ਦੇ ਰਹੀਆਂ, ਜਿਹੜੀਆਂ ਹਾਲੇ ਤੱਕ ਸਰਕਾਰੀ ਗੁੰਡੇ ਪਾਦੀਆਂ ਨੇ। ਮੈਨੂੰ ਮੇਰੇ ਦੇਸ਼ ਦੀਆਂ ਅਦਾਲਤਾਂ ਤੋਂ ਵੀ ਇਤਰਾਜ਼ ਹੈ, ਮੈਨੂੰ ਉਹਨਾਂ ਦਾ ਰੋਸ ਹੈ। ਮੈਂ ਦੁਖੀ ਮਨ ਨਾਲ ਕਹਿੰਦਾ ਮੇਰੇ ਹੱਕ ਦੇ ਵਿੱਚ ਤਾਂ ਅਦਾਲਤਾਂ ਨਹੀਂ ਜਾਂਦੀਆਂ, ਉਹ ਵੀ ਕੁਛ ਪਨਾਹੀ ਕਰਦੀਆਂ ਤਾਂ ਬਦਮਾਸ਼ਾਂ ਦੀ ਕਰਦੀਆਂ। ਹੁਣ ਅਧਿਕਾਰਾਂ ਦੀ ਗੱਲ ਕਰ ਰਹੀ ਹੈ ਤਾਂ ਉਹ ਲਾਰੈਂਸ ਤੇ ਜੱਗੂ ਦੇ ਅਧਿਕਾਰਾਂ ਦੀ ਕਰ ਰਹੀ ਹੈ, ਪਰ ਮੇਰੇ ਪੁੱਤ ਦੇ ਮਨੁੱਖੀ ਅਧਿਕਾਰ ਇੱਕ ਕਿਲੋਮੀਟਰ ਜਾਂਦੇ ਨੇ, ਮਿੱਟੀ ਚ ਰੋਲ ਦਿੱਤੇ ਜਾਂਦੇ ਨੇ। ਸਭ ਤੋਂ ਦੁੱਖ ਦੀ ਗੱਲ ਆ ਵੀਰੋ, ਅੱਜ ਤੱਕ ਮੇਰੇ ਪੁੱਤ ਦੀ ਦਸਤਾਰ ਨਹੀਂ ਮਿਲੀ ਮੈਨੂੰ। ਇਹਨਾਂ ਲਈ ਗੱਲ ਛੋਟੀ ਹੋ ਸਕਦੀ ਹੈ, ਪਰ ਮੈਂ ਜਮਤੇ ਦੇ ਕੇਸ ਰੱਖੇ ਸੀ, ਜਮਤੇ ਨੂੰ ਸਿੱਖੀ ਨੇ ਲੜ ਲਾਇਆ ਸੀ, ਆਖਰੀ ਸਾਹ ਤੱਕ ਨਿਭਾ ਕੇ ਗਿਆ ਆਪਣੇ ਸਿਰ ਤੋਂ। ਗਲੈਮਰ ਲਾਈਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਬਾਲਾਂ ਦੇ ਕੈਂਚੀ ਨਹੀਂ ਲੱਗਣ ਦਿੱਤੀ ਤੇ ਬੀੜੀਆਂ ਸਿਗਰਟਾਂ ਪੀਆਂ ਨੇ। ਮੇਰੇ ਪੁੱਤ ਨੂੰ ਘਰ ਦੇ ਵਿੱਚ ਮਾਰ ਕੇ ਸਿੱਖ ਕੌਮ ਦੇ ਉੱਤੇ ਵੀ ਇੱਕ ਬੀੜੀ ਚੜਾਈ ਹੈ। ਤਾਜ਼ਾ ਮੱਚਿਆ ਪਿਆ, ਇਕੱਲੀ ਮੌਤ ਹੁੰਦੀ, ਮੌਤ ਬਿਮਾਰੀ ਨਾਲ ਵੀ ਹੋ ਜਾਂਦੀ ਹੈ, ਮੌਤ ਐਕਸੀਡੈਂਟਾਂ ਨਾਲ ਵੀ ਹੋ ਜਾਂਦੀ। ਜਿੰਨੇ ਸਾਹਕਾਲ ਪੁਰਖ ਨੇ ਲਿਖੇ ਉਨੇ ਮਿਲਣੇ, ਜਿੰਨਾ ਮੇਰਾ ਰਿਸ਼ਤਾ ਸੀ ਉਨੇ ਹੀ ਮਿਲਣੇ। ਪਰ ਜਿਹੜੀਆਂ ਬੀੜੀਆਂ ਚੜਾਈਆਂ ਨੇ ਨਾ, ਪਰ ਉਹ ਹੁਣ ਗੱਲਾਂ ਕਰਦੇ ਆ ਮਨੁੱਖੀ ਅਧਿਕਾਰਾਂ ਦੀਆਂ। ਮਨੁੱਖੀ ਅਧਿਕਾਰ ਜ਼ਰੂਰ ਮਿਲਣ, ਹਰ ਇੱਕ ਦਾ ਹੱਕ ਹੈ, ਪਰ ਉਹਨਾਂ ਨੂੰ ਇਹ ਵੀ ਧਿਆਨ 'ਚ ਰੱਖਣਾ ਚਾਹੀਦਾ ਮਾਨਯੋਗ ਕੋਰਟਾਂ ਨੂੰ ਵੀ ਜਿਹੜਾ ਬੰਦੇ ਦੀ ਤੁਸੀਂ ਐਪਲੀਕੇਸ਼ਨ ਸਵੀਕਾਰ ਕਰਦੇ ਹੋ, ਉਹਨੇ ਕਿੰਨੇ ਮਨੁੱਖੀ ਅਧਿਕਾਰਾਂ ਦਾ ਉਹਨੂੰ ਕੁਚਲ ਕੇ ਤੁਹਾਡੇ ਤੱਕ ਪਹੁੰਚਿਆ, ਉਹ ਕਿੰਨੇ ਕਤਲ ਕਰਕੇ ਤੁਹਾਡੇ ਤੱਕ ਆ ਰਿਹਾ, ਉਹਨੇ ਪਾਪਾਂ ਦੀ ਕਮਾਈ ਕਰਨ ਵਾਲਿਆਂ ਦੀਆਂ ਜੇਬਾਂ ਕਿੰਨੀਆਂ ਕੱਟੀਆਂ ਨੇ ਜਿਹਨੇ ਤੁਹਾਡੇ ਤੱਕ ਪਹੁੰਚਿਆ। ਇਹ ਚੀਜ਼ ਜ਼ਰੂਰ ਬਾਅਦ ਹੋਣੀ ਚਾਹੀਦੀ। ਕਿਹਦੇ ਤੇ ਯਕੀਨ ਕਰੀਏ? ਅੱਜ ਤਾਂ ਸਰਕਾਰ ਤੇ ਵੀ ਭਰੋਸਾ ਕੀਤਾ, ਅਸੀਂ ਪ੍ਰਸ਼ਾਸਨ ਤੇ ਵੀ ਭਰੋਸਾ ਕੀਤਾ। ਮੈਂ ਤਾਂ ਕਿਰਤਪਾਲ ਨੂੰ ਵੀ ਹੁਣ ਤੱਕ ਰਾਬੀ ਸਮਝੀ ਗਿਆ ਵੀ ਮੇਰੇ ਪੁੱਤ ਦਾ ਕੇਸ ਟਰੇਸ ਕਰ ਰਿਹਾ ਸਾਰਾ। ਮੈਨੂੰ ਕੀ ਪਤਾ ਸਾਡੇ ਅਫਸਰੀ ਗੈਂਗਸਟਰਾਂ ਦੇ ਮੋਢਿਆਂ ਦੇ ਹੱਥ ਤੇ ਰੱਖ ਰੱਖ ਕੇ ਫੋਟੋਆਂ ਖਿਚਾ ਰਿਹਾ। ਕਿੱਥੇ ਜਾਵਾਂਗੇ ਵੀਰੋ? ਜੇ ਕੋਈ ਅੱਜ ਸਾਡੇ ਹੱਕ ਦੇ ਵਿੱਚ ਹਾਰਾ ਨਾਰਾ ਮਾਰਦਾ, ਉਹਨੂੰ ਵੀ ਪਰਚੇ ਦੀਆਂ ਧਮਕੀਆਂ ਨੇ। ਪਰ ਮੈਂ ਸਰਕਾਰ ਜੀ ਤੁਹਾਡੇ ਮੂਹਰੇ ਹੱਥ ਬੰਨ ਕੇ ਬੇਨਤੀ ਕਰਦਾ, ਕੁੜੀ ਤੇ ਪਰਚੇ ਕਰ ਦਿਓ ਦੱਸ, ਪਰ ਸਾਡਾ ਨਾਂ ਦੋਨਾਂ ਦਾ ਮੀਆਂ ਬੀਬੀ ਦਾ ਵਿੱਚ ਲਾਜ਼ਮੀ ਪਾ ਦਿਓ, ਅਸੀਂ ਜੇਲ੍ਹ ਦੇ ਵਿੱਚੋਂ ਕੁੜੀ ਦੇ ਨਾਲ ਬੈਠੇ। ਤੁਸੀਂ ਸਰਕਾਰ ਹੋ, ਮੈਂ ਤੁਹਾਨੂੰ ਪਰਚੇ ਦੇਣ ਤੋਂ ਨਹੀਂ ਰੋਕ ਸਕਦਾ, ਮੇਰੀ ਅੱਗੇ ਔਕਾਤ ਹੈ ਨਹੀਂ, ਪਰ ਮੈਂ ਜੇਲ੍ਹ ਦੇ ਵਿੱਚ ਔਖਾ ਸੌਖਾ ਜ਼ਰੂਰ ਬੈਠੂ। ਮੇਰੀ ਇੰਨੀ ਹੱਥ ਬੰਨ ਕੇ ਬੇਨਤੀ ਹੈ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸੁਨੇਹਾ ਦਿੰਦਾ ਸਰਕਾਰ ਨੂੰ, ਜੇ ਤੁਹਾਨੂੰ ਲੱਗਦਾ ਕਿਸੇ ਦੇ ਬੈਣਾ ਦੀ ਟੀਸ ਕਿਸੇ ਕੁੜੀ ਦੇ ਮਨ ਦੇ ਵਿੱਚ ਹਿੰਮਤ ਪਈ ਹੈ, ਹੁਣ ਤੁਹਾਡੇ ਕੰਨਾਂ ਤੱਕ ਮਚਾਈ ਹੈ ਤੇ ਉਹ ਗੁਨਾਹਗਾਰ, ਤਾਂ ਉਹ ਟੀਸ ਨੂੰ ਪੈਦਾ ਕਰਨ ਵਾਲੇ ਅਸੀਂ ਵੀ। ਅਸੀਂ ਰੋਜ਼ ਰਾਤ ਨੂੰ ਬਿਲਕਦੇ ਹਾਂ, ਜਦੋਂ ਸਾਨੂੰ ਕੰਧਾਂ ਖਾਣ ਨੂੰ ਆਉਂਦੀਆਂ, ਸ਼ਾਇਦ ਕਿਸੇ ਬੱਚੀ ਨੇ ਉਸ ਦਰਦ ਨੂੰ ਭਾਂਪ ਲਿਆ ਹੋਣਾ, ਉਹਦੀ ਕਲਮ ਦੇ ਉੱਤੇ ਉਹ ਸ਼ਬਦ ਆ ਗਏ ਹੋਣਗੇ, ਉਹਨੇ ਗੁਨਾਹ ਕਰਤਾ। ਬਾਕੀ ਮੈਨੂੰ ਪਤਾ ਦੁਨੀਆ ਪੱਥਰ ਦੀ ਹੈ, ਪੁੱਤ ਮਰਿਆ, ਸਾਡਾ ਮਰਿਆ, ਚਾਹੁਣ ਵਾਲਿਆਂ ਦਾ ਮਰਿਆ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਸਿੱਧੂ ਦੇ ਜਾਣ ਨਾਲ, ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ, ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।